यस बच्चे गुड मॉर्निंग ऑल ऑफ यू। आपां कल दी क्लास विच स्टार्ट कीता सी वार्तक लेख मुड़ वेख्या पिंड। साहित माला बुक दे विच दो भाग ने कविता ते वार्तक भाग। वार्तक भाग दे विच वार्तक लेख है वहमी ताया तो बाद मुड़ वेख्या पिंड। मुड़ वेख्या पिंड टाइटल दा मीनिंग है कि पिंड देखण दी इच्छा। केड़ा पिंड अपनी जन्म भूमि घर का प्यार वतन का मोह लेखक के अंदर खिंच पा रहा है। लेखक कौन है? बलराज सानी। फिल्म इंडस्ट्री दे विच इसका नाम बड़े सत्कार नाल लिया जाता है जो कि अपनी एक्टिंग करके प्रसिद्ध होया। सब तो ज्यादा प्रसिद्ध कादे करके होया? अपनी एक्टिंग करके, जिसनू सब तो वध शौक एक्टिंग का रहा और जिसने बहुत सारिया रचनावां लिखिया जिसके प्रसिद्ध रचना हुई उहदी मेरा पाकिस्तानी सफरनामा। पाकिस्तानी सफरनामा दे विच्चों वार्तक लेख है मुड़ वेख्या पिंड, जिस विच लेखक ने अपनिया यादां दी पटारी नू सांभ के रख्या होया सी ते बीते हुए पलां नू अपने बचपन नू अपने बचपन दीआं यादां नू साडे सामने साकार कीता है। किस लेख राही? मुड़ वेख्या पिंड लेख राही। हुण पहले ध्यान नाल लेख समझ लो फिर रीडिंग ईजीली हो जाएगी। लेखक जो के पाकिस्तान विच जन्मे है, जिसकी जन्म भूमि हुई है भेरा पिंड रावल पिंडी दे विच, पर देश की वंड हुई, उन्हों का परिवार देश की वंड तो बाद पाकिस्तान तो भारत आ गया। लेखक पहला ही ऑलरेडी अपनी उचेरी पढ़ाई दे लई थां थां ते घूमदा रहा। शांति निकेतन स्कूल विच भी उन्हें तहजीब हासिल की है। रविंद्र नाथ टैगोर की संगत विच भी आए, जिन्हां दी संगत विच आके उन्हां नूं मां बोली नाल प्यार प्राप्त होया क्योंकि अंग्रेजी दी एमए कीती। शांति निकेतन स्कूल विच ओह हिंदी दे अध्यापक बने, पर इत्थे रविंद्रनाथ टैगोर दे विचारां तों प्रभावित होके उन्हां दे मन विच मां बोली पंजाबी प्रति सतिकार पैदा होया ते उन्हां ने ढेर सारियां रचनावां पंजाबी साहित नूं दित्तियां ने, जिन्हां दे विचों इक रचना है मेरा पाकिस्तानी सफरनामा, जिहदे विचों मुड़ वेख्या पिंड विच लेखक ने अपना अपनिया यादा नू साकार किता। साकार मी सामने लियांदा कि लेखक नू एक सुभाग समा प्राप्त होया 40 सालां बाद अपना पिंड देखण दा। 40 साल हो गए से उन्हों अपनी जन्म भूमि छड्डिया, हुण उन्हों समा मिलिया मौका मिलिया कि वह अपनी जन्म भूमि देखनी चाहुंदा है। उसनू वतन दा प्यार खिच्चा पाउंदा है, घर दा प्यार खिच्चा पाउंदा है, ते उस कोल समा बहुत थोड़ा है। 3 घंटे का समा मिलिया उन्हें, 3 घंटे दे विचों सारा जन्म भूमि सारा पिंड भेरा पिंड निहारना चाहुंदा है, अपने दोस्तां मित्रां संबंधियां नूं मिलना चाहुंदा है, जिथे जिथे उसने बचपन बिताया है वह जगह नूं देखना चाहुंदा है। जदों उसनू मौका मिल गया उसकी तैयारी हो गई ਤਾਂ ਬੱਸ ਅੱਡੇ ਤੇ ਉਹ ਥਾਣੇ ਵਿੱਚ ਉਹਨੇ ਰਿਪੋਰਟ ਲਿਖਾਈ, ਆਪਣੇ ਪਾਸਪੋਰਟ ਵੀ ਬਣਵਾ ਲਿਆ। ਪਾਸਪੋਰਟ ਤਾਂ ਬਣਾਉਣਾ ਹੀ ਪਏਗਾ ਨਾ ਕਿਉਂਕਿ ਬਾਰਡਰ ਤੋਂ ਪਾਰ ਜਾਣਾ ਹੈ, ਭਾਵੇਂ ਬੱਸ ਰਾਹੀਂ ਜਾਣਾ ਹੈ। ਤੇ ਸਭ ਤੋਂ ਪਹਿਲਾਂ ਬੱਸ ਹੈ ਜਿਹੜੀ ਭੁੱਲੋਵਾਲ ਦੇ ਅੱਡੇ ਤੇ ਰੁਕਣੀ ਸੀ, ਭੁੱਲੋਵਾਲ ਸਟੇਸ਼ਨ ਆਉਣਾ ਸੀ ਸਭ ਤੋਂ ਪਹਿਲਾਂ ਸਟੋਪੇਜ। ਜਦੋਂ ਉਹ ਬੱਸ ਦੇ ਵਿੱਚ ਬੈਠਾ, ਬੱਸ ਦੇ ਵਿੱਚ ਬੈਠਿਆ ਉਹਨੂੰ ਸਾਰੀਆਂ ਤਸਵੀਰਾਂ ਸਾਕਾਰ ਹੁੰਦੀਆਂ ਨੇ। ਕਿਹੜੀਆਂ? ਬਚਪਨ ਦੀਆਂ, ਕਿ ਬਚਪਨ ਵਿੱਚ ਉਹ ਆਪਣੇ ਦੋਸਤਾਂ ਮਿੱਤਰਾਂ ਨਾਲ ਕਿਵੇਂ ਖੇਡਦੇ ਸਨ, ਕਣਕ ਦੇ ਸਿੱਟੇ ਤੋੜ ਕੇ ਤੂਤਨੀਆਂ ਬਣਾ ਕੇ ਛੋਟੇ ਵਾਜੇ ਬਣਾ ਕੇ ਇੱਕ ਦੂਜੇ ਨਾਲ ਗੱਲਾਂ ਕਰਦੇ ਸਨ, ਫਿਰ ਸਿੱਟੇ ਤੋੜ ਕੇ ਸਲਵਾਰਾਂ ਦੇ ਪੋਂਚਿਆਂ ਵਿੱਚ ਘੁਸੇੜ ਦਿੰਦੇ ਵੀ ਤਿੱਲੇ ਜਿਹਦੇ ਨਾਲ ਕੁੱਤ ਕੁਧਾੜੀਆਂ ਨਿਕਲਦੀਆਂ, ਸ਼ਰਾਰਤਾਂ ਕਰਦੇ। ਉਹਨੂੰ ਬਚਪਨ ਦੀਆਂ ਯਾਦਾਂ ਅਜਿਹੀਆਂ ਯਾਦਾਂ ਤਾਜ਼ੀਆਂ ਹੁੰਦੀਆਂ ਨੇ। ਫਿਰ ਉਹ ਸਮੇਂ ਖੇਤਾਂ ਵਿੱਚੋਂ ਸੱਜਰੀਆਂ ਪੁੱਟੀਆਂ ਮੂਲੀਆਂ ਗਾਜਰਾਂ ਦਾ ਆਨੰਦ ਮਾਣਿਆ, ਉਹ ਕਦੇ ਹੁਣ ਲੁਤਫ ਦੇਖਣ ਨੂੰ ਨਹੀਂ ਸੀ ਮਿਲੇ। ਅਜਿਹੀਆਂ ਗੱਲਾਂ ਅਜਿਹੀਆਂ ਚੀਜ਼ਾਂ ਉਹਦੀ ਕਲਪਨਾ ਦੇ ਚਿਹਰੇ ਤੇ ਅਕਸ ਪਾ ਗਈਆਂ, ਕਲਪਨਾ ਵਿੱਚ ਆਈਆਂ। ਬੜਾ ਖੁਸ਼ ਹੋਇਆ ਕਿ ਮੈਨੂੰ ਹੁਣ ਉਹ ਸਮਾਂ ਦੁਬਾਰਾ ਦੇਖਣ ਨੂੰ ਮਿਲੇਗਾ, ਪੁਰਾਣੀਆਂ ਯਾਦਾਂ ਮੇਰੀਆਂ ਤਾਜ਼ੀਆਂ ਹੋਣਗੀਆਂ। ਤਾਂ ਕੀ ਹੋਇਆ ਕਿ ਭੁੱਲੋਵਾਲ ਦੇ ਅੱਡੇ ਤੇ ਬੱਸ ਰੁਕੀ, ਜਿੱਥੇ ਕਿ 1.25 ਘੰਟਾ ਬੱਸ ਰੁਕਣੀ ਸੀ, ਪਰ ਇਹਨੇ ਬੱਸ ਅੱਡੇ ਦੇ ਪ੍ਰਬੰਧਕ ਕੋਲ ਜਾ ਕੇ ਬੇਨਤੀ ਕੀਤੀ ਹੈ। ਕੀ ਬੇਨਤੀ ਕੀਤੀ? ਕਿ ਮੇਰਾ 1.25 ਘੰਟਾ ਤਾਂ ਇੱਥੇ ਜਾਈ ਚਲਾ ਜਾਏਗਾ, ਮੇਰੇ ਕੋਲ ਸਿਰਫ ਕਿੰਨੇ ਘੰਟੇ ਆ? 3 ਘੰਟੇ ਆ। ਉਹਨੇ ਇਹਦੀ ਭਾਵਨਾ ਨੂੰ ਸਮਝਿਆ ਤੇ ਬੱਸ ਨੂੰ 15 ਮਿੰਟ ਵਿੱਚ ਹੀ ਤੋੜ ਦਿੱਤਾ।
बस ड्राइवर ने बस तोड़ दी 15 मिनट च। अजिहियां इच्छावां रखदा होया अपने भेरे पिंड वल ਉਹ ਰਵਾਨਾ ਹੋ ਗਿਆ। ਭੇਰਾ ਪਿੰਡ ਉਸਦੀ ਜਨਮ ਭੂਮੀ ਹੈ। ਭੇਰਾ ਪਿੰਡ ਪਹੁੰਚ ਕੇ ਵੀ ਉਹ ਬੁੰਦਲਾ ਗਿਆ ਨਾ, ਸਾਰਾ ਕੁਝ ਨਵਾਂ ਉਸਰਿਆ ਹੋਇਆ। ਤੁਹਾਨੂੰ ਪਤਾ ਹੀ ਹੈ ਕਿ ਸਮੇਂ ਦੇ ਨਾਲ ਪੁਰਾਣੀਆਂ ਇਮਾਰਤਾਂ ਢਹਿ-ਢੇਰੀ ਹੋ ਗਈਆਂ, ਮਲਬੇ ਦੇ ਢੇਰ ਲੱਗੇ ਪਏ ਸਨ ਥਾਂ ਥਾਂ ਤੇ। ਉਹਨੂੰ ਤਾਂ ਪਹਿਚਾਣ ਹੀ ਨਹੀਂ ਆ ਰਹੀ ਕਿ ਮੇਰਾ ਘਰ ਕਿੱਧਰ ਨੂੰ ਹੈ। ਉਹਨੂੰ ਆਪਣਾ ਗਲੀ ਮੁਹੱਲਾ ਲੱਭਣ ਵਿੱਚ ਬੜੀ ਮੁਸ਼ਕਿਲ ਆ ਰਹੀ ਹੈ। ਫਿਰ ਕਿਤੇ ਪੁੱਛ ਗਿੱਛ ਕੇ ਉਹਨੂੰ ਇੱਕ ਚੌਧਰੀ ਗੁਲਾਮ ਮੁਹੰਮਦ ਦਾ ਘਰ ਲੱਭਿਆ। ਚੌਧਰੀ ਗੁਲਾਮ ਮੁਹੰਮਦ, ਉਹਦੇ ਨਾਲ ਗੱਲ ਕੀਤੀ ਹੈ, ਉਹਦੇ ਘਰ ਪਹੁੰਚ ਗਏ। ਵੇਖਦਿਆਂ ਸਾਰੀ ਉਹਨੂੰ ਚੌਧਰੀ ਗੁਲਾਮ ਮੁਹੰਮਦ ਦਾ ਘਰ ਜਦੋਂ ਦੇਖਿਆ ਨਾ, ਚੌਧਰੀ ਗੁਲਾਮ ਮੁਹੰਮਦ ਦੇ ਨਾਮ ਤੋਂ ਹੀ ਪਤਾ ਕਿ ਉਹ ਮੁਸਲਮਾਨ ਹੈ। ਕਿ ਪਹਿਲਾਂ ਜਦੋਂ ਉਹ ਪਾਕਿਸਤਾਨ ਰਹਿੰਦੇ ਸੀ ਤਾਂ ਉਹਨਾਂ ਨਾਲ ਹੀ ਰਹਿੰਦੇ ਸੀ। ਉਸਦਾ ਘਰ ਵੇਖਦੇ ਨੇ ਉਹਨੂੰ ਬਚਪਨ ਸਾਰਾ ਸਾਕਾਰ ਹੋ ਗਿਆ। ਉਹਨੂੰ ਲੱਗਿਆ ਕਿ ਜਿੱਥੇ ਮੈਂ ਬੈਠਾ ਸ਼ਾਇਦ ਇਹੀ ਮੇਰਾ ਘਰ ਹੈ। ਤੋ ਰਿਐਲਿਟੀ ਨਿਕਲੀ, ਸੱਚ ਮੁੱਚੀ ਰਿਐਲਿਟੀ ਨਿਕਲੀ। ਕਹਿੰਦਾ ਘਟਨਾਵਾਂ ਸਾਰੀਆਂ ਤਾਜ਼ਾ ਹੋ ਗਈਆਂ ਜਦੋਂ ਲੇਖਕ ਨੇ ਉਸ ਨਾਲ ਆਪਣੀ ਜਾਣ ਪਛਾਣ ਕਰਾਈ ਤੇ ਉਹਨੇ ਆਪਣੇ ਪਿਤਾ ਦਾ ਨਾਮ ਦੱਸਿਆ ਤਾਂ ਲੇਖਕ ਜ਼ਾਰੋ ਕਤਾਰ ਰੋਣ ਲੱਗ ਪਿਆ। ਉਸਦਾ ਰੋਣਾ ਹੀ ਨਹੀਂ ਰੁਕਿਆ। ਕੀ ਸਮਝ ਆਈ? ਕਿ ਜਿਹੜਾ ਚੌਧਰੀ ਗੁਲਾਮ ਮੁਹੰਮਦ ਦਾ ਪਿਤਾ ਤੇ ਲੇਖਕ ਦਾ ਪਿਤਾ ਆਪਸ ਵਿੱਚ ਭਰਾ ਸਨ, ਦਾਦੇ ਪੋਤਰੇ ਭਰਾ ਸਨ। ਉਹਨਾਂ ਦੇ ਦਾਦੇ ਆਪਸ ਵਿੱਚ ਭਰਾ ਸਨ, ਇਸ ਕਰਕੇ ਉਹ ਪੋਤਰੇ ਦੋਨਾਂ ਵਿੱਚ ਆਪਸ ਵਿੱਚ ਕੀ ਲੱਗੇ? ਭਰਾ ਹੋਏ। ਇਹਦਾ ਮਤਲਬ ਲੇਖਕ ਸਹੀ ਟਿਕਾਣੇ ਤੇ ਪਹੁੰਚ ਗਏ। ਚੌਧਰੀ ਗੁਲਾਮ ਮੁਹੰਮਦ ਦੇ ਨਾਲ ਉਹਦਾ ਕੀ ਰਿਸ਼ਤਾ ਸੀ? ਦੋਨੋਂ ਦਾਦੇ ਪੋਤਰੇ ਭਰਾ ਸਨ। ਮੀਨ ਉਹਨਾਂ ਦੇ ਦਾਦੇ ਆਪਸ ਵਿੱਚ ਕੀ ਲੱਗੇ? ਭਰਾ। ਇਸ ਕਰਕੇ ਉਹ ਕੀ ਹੋਏ? ਪੋਤਰੇ। ਦੋਨੇ ਆਪਸ ਵਿੱਚ ਕੀ ਲੱਗੇ? ਭਰਾ, ਚਾਚੇ ਤਾਏ ਦੇ ਪੁੱਤਰ। ਜਦੋਂ ਦੇਸ਼ ਦੀ ਵੰਡ ਤੋਂ ਬਾਅਦ ਉਹ ਮੁਸਲਮਾਨ ਹੋ ਗਏ, ਲੇਖਕ ਦਾ ਪਰਿਵਾਰ ਜਿਹੜਾ ਸੀ ਉਹ ਹਿੰਦੁਸਤਾਨ ਆ ਗਿਆ। ਹੁਣ ਸਾਰਾ ਕੁਛ ਘਰ ਦਾ ਨਵਾਂ ਨਵਾਂ ਬਣਿਆ। ਉਹਨੂੰ ਸਾਰਾ ਕੁਛ ਹੌਲੀ ਹੌਲੀ ਯਾਦ ਆਉਣਾ ਸ਼ੁਰੂ ਹੋ ਗਿਆ ਕਿ ਘਰ ਦੇ ਅੱਗੇ ਇੱਕ ਟਿੱਬਾ ਹੁੰਦਾ ਸੀ ਜਿੱਥੇ ਔਰਤਾਂ ਬੈਠ ਕੇ ਘਰ ਦੇ ਗਲੀ ਦੇ ਨੁੱਕਰ ਤੇ ਇੱਕ ਖੂਹ ਹੁੰਦਾ ਸੀ ਜਿੱਥੇ ਕਿ ਔਰਤਾਂ ਬੈਠ ਕੇ ਸਾਰਾ ਸਾਰਾ ਦਿਨ ਚਰਖਾ ਕੱਤਦੀਆਂ ਤੇ ਘੁੱਗਰ ਮਚਾਈ ਰੱਖਦੀਆਂ ਸਨ। ਉਹਨੂੰ ਸਭ ਕੁਛ ਯਾਦ ਆ ਗਿਆ, ਸਭ ਕੁਛ ਯਾਦ ਆ ਗਿਆ। ਉਹਨੇ ਆਪਣੇ ਪਰਿਵਾਰ ਹੋਰ ਆਪਣਾ ਘਰ ਬਾਰ ਬਾਰੇ ਪੁੱਛਿਆ, ਆਲੇ ਦੁਆਲੇ ਬਾਰੇ ਪੁੱਛਿਆ, ਸਾਰੇ ਦੋਸਤਾਂ ਮਿੱਤਰਾਂ ਬਾਰੇ ਪੁੱਛਿਆ। ਫਿਰ ਉਹਨੂੰ ਉਹ ਜਗ੍ਹਾ ਤੇ ਚੌਧਰੀ ਗੁਲਾਮ ਮੁਹੰਮਦ ਨਾ ਉਹਦੇ ਦੋਸਤ ਨੂੰ ਬੁਲਾ ਲਿਆ ਆ ਉਸਦੇ ਘਰ। ਉਹਨੇ ਉਹਦੇ ਨਾਲ ਆ ਕੇ ਗੱਲਾਂ ਸਾਂਝਾ ਕੀਤੀਆਂ। ਫਿਰ ਲੇਖਕ ਦੇ ਨਾਲ ਉਹਦੇ 3 ਦੋਸਤ ਵੀ ਗਏ ਨੇ, ਸਿਕੰਦਰ, ਸ਼ਾਕਿਰ ਤੇ ਮੁਸਤਮੀਨ। ਉਹਨਾਂ ਨੇ ਉਹਨੂੰ ਬਹੁਤ ਹੌਸਲਾ ਦਿੱਤਾ। ਜਦੋਂ ਕਿ ਲੇਖਕ ਸੀ ਜਿਹੜਾ, ਬਲਰਾਜ ਸਾਨੀ ਸੀ ਜਿਹੜਾ, ਆਪਣਾ ਘਰ ਦੇਖ ਕੇ ਥੋੜਾ ਜਿਹਾ ਭਾਵੁਕ ਵੀ ਹੋ ਗਿਆ। ਉਹਨੂੰ ਉਸ ਚੌਧਰੀ ਗੁਲਾਮ ਮੁਹੰਮਦ ਦੇ ਘਰ ਤੋਂ ਆਪਣਾ ਘਰ ਸਾਫ਼ ਨਜ਼ਰ ਆ ਗਿਆ। ਸੂਫਾ, ਉਹ ਆਪਣਾ ਘਰ ਨਹੀਂ ਆ ਉਹਦਾ, ਉਹਦੇ ਘਰ ਦੇ ਵਿਹੜੇ ਤੋਂ ਆਪਣੇ ਘਰ ਦਾ ਵਿਹੜਾ ਨਜ਼ਰ ਆ ਗਿਆ। ਉਹਨੂੰ ਉਹ ਰਸੋਈ ਦਿਖਾਈ ਦਿੱਤੀ ਜਿੱਥੇ ਕਿ ਉਸਦੀ ਭੈਣ ਦੀ ਕੁੜਮਾਈ ਹੋਈ ਸੀ। ਕੁੜਮਾਈ ਮੀਨਸ ਮੰਗਣੀ, ਅੰਗੇਜਮੈਂਟ ਹੋਈ ਸੀ। ਉਹਨੂੰ ਉਹ ਸਾਰਾ ਜਿਹੜਾ ਵਿਹੜਾ ਹੈ, ਰਸੋਈ ਹੈ, ਸਾਰੀ ਦਿਖਾਈ ਦੇਣ ਲੱਗ ਪਈ। ਉਹਨੂੰ ਆਪਣੀ ਭੈਣ ਯਾਦ ਆ ਗਈ ਜੋ ਕਿ ਇਸ ਦੁਨੀਆਂ ਵਿੱਚ ਨਹੀਂ ਰਹੀ। ਜਦੋਂ ਉਹਨੂੰ ਭੈਣ ਯਾਦ ਆਈ ਤਾਂ ਉਹ ਆਪਣੇ ਆਪ ਤੋਂ ਬਾਹਰਾ ਹੋ ਗਿਆ, ਇੰਨਾ ਭਾਵੁਕ ਹੋ ਉੱਠਿਆ, ਉੱਚੀ ਉੱਚੀ ਕੁਰਲਾ ਉੱਠਿਆ, ਰੱਬਾ ਮੇਰੀ ਭੈਣ ਮੈਨੂੰ ਮੋੜ ਦੇ। ਉਹਨੂੰ ਪਤਾ ਵੀ ਨਹੀਂ ਲੱਗਿਆ ਕਿ ਮੈਂ ਕਿਸ ਏਜ ਚੋਂ ਗੁਜ਼ਰਿਆ ਤੇ ਕਿੰਨੇ ਸਾਲਾਂ ਬਾਅਦ ਮੈਂ ਆ ਰਿਹਾ ਕਿ ਰੱਬ ਉਸਦੀ ਭੈਣ ਨੂੰ ਮੋੜ ਨਹੀਂ ਸਕਦਾ। ਪਰ ਗੱਲ ਕੀ ਹੈ ਕਿ ਉਹ ਇੰਨਾ ਭਾਵੁਕ ਹੋ ਗਿਆ, ਇੰਨਾ ਜਜ਼ਬਾਤੀ ਹੋ ਗਿਆ ਕਿ ਉਸਦਾ ਆਪਣੇ ਆਪ ਤੇ ਕੰਟਰੋਲ ਹੀ ਨਾ ਰਿਹਾ। ਉਸਨੂੰ ਆਪਣੀ ਮਰੀ ਹੋਈ ਭੈਣ ਦੀ ਯਾਦ ਆ ਗਈ ਤੇ ਉਹ ਫਰਸ਼ ਤੇ ਲੇਟ ਗਿਆ, ਇੰਨਾ ਜ਼ਿਆਦਾ ਭਾਵੁਕ ਹੋ ਗਿਆ। ਲੇਖਕ ਦੀ ਮਾਨਸਿਕ ਹਾਲਤ ਜਿਹੜੀ ਸੀ ਉਹ ਖਰਾਬ ਹੋਣੀ ਸ਼ੁਰੂ ਹੋ ਗਈ। ਭੈਣ ਦਾ ਵਿਛੋੜਾ ਉਸਦੇ ਲਈ ਅਸਹਿ ਹੋ ਗਿਆ, ਜਦਕਿ ਉਸਨੂੰ ਗਿਆ ਤਾਂ ਬਹੁਤ ਸਾਲ ਹੋ ਗਏ, ਬਹੁਤ ਸਾਲ ਹੋ ਗਏ। ਪਰ ਉਹ ਆਪਣੇ ਆਪ ਵਿੱਚ ਫਿਰ ਇੰਨਾ ਭਾਵੁਕ ਹੋ ਗਿਆ, ਜਦੋਂ ਉਹਨੂੰ ਆਪਣੇ ਆਪ ਤੇ ਕੰਟਰੋਲ ਨਾ ਲਿਆ ਤਾਂ ਉਹ ਸ਼ਰਮਸਾਰ ਵੀ ਹੋਣ ਲੱਗਾ। ਇਸ ਤਰ੍ਹਾਂ ਲੇਖਕ ਨੇ ਇਸ ਲੇਖ ਦੇ ਵਿੱਚ ਆਪਣੀਆਂ ਸਾਂਭੀਆਂ ਹੋਈਆਂ ਯਾਦਾਂ ਦੀ ਪਟਾਰੀ ਨੂੰ ਖੋਲਿਆ, ਆਪਣੀ ਜਨਮ ਭੂਮੀ ਤੇ ਜਾਣ ਲਈ ਉਤਾਵਲਾ। ਕਿਉਂ ਉਤਾਵਲਾ? ਕਿਉਂਕਿ ਹਰ ਇੱਕ ਦੇ ਅੰਦਰ ਆਪਣੇ ਘਰ ਦਾ ਪਿਆਰ, ਵਤਨ ਦਾ ਪਿਆਰ ਖਿੱਚਾਂ ਪਾਉਂਦਾ ਤੇ ਇਹ ਘਰ ਦਾ ਪਿਆਰ ਹੀ ਸੀ ਉਹਨੂੰ ਇੱਥੇ 40 ਸਾਲਾਂ ਬਾਅਦ ਖਿੱਚ ਲਿਆਇਆ ਹੈ। ਉਸਨੂੰ ਮਹਿਸੂਸ ਹੋਇਆ ਕਿ ਘਰ ਤੋਂ ਤੋੜ ਵਿਛੋੜਾ ਹੈ ਜਿਹੜਾ ਕਿੰਨਾ ਕਸ਼ਟਦਾਇਕ ਹੁੰਦਾ ਹੈ। ਘਰ ਦਾ ਵਿਛੋੜਾ
मिट्टी दी जड़ा मोह है उस अगे सारिया चीजा कोई अर्थ नहीं रख दिया। लेखक ने इस लेख नू बड़ी ही प्रभाव शैली नाल लिखिया, शैली हुंदा लिखण दा ढंग, छोटे छोटे घटनावां, छोटे छोटे वाक, छोटे छोटे प्रसंग दे के अपनी अंदरली विचारां नू साडे नाल सांझा कीता, घर नाल जज्बाती सांझ नू प्रगटाया और अजिहा दृश्य साकार कीता पाठकां दे अगे तां जो जिहड़ा पाठक है वह भी महसूस करे कि जदों कोई उसनू अपना विछड़िया होया मिले तो वह भावना क्यों जी होंगी है। ये लेखक ने इस लेख में समझाया। कुल मिला के गल की है कि लेखक नू समा मिलिया अपने पिंड नू देखण दा, अपने घर नू देखण दा, अपनी जन्म भूमि नू देखण दे लई। जिस लई वह बहुत उतावला सी ते उसनू जदों उन्हें देखिया तो वह बहुत ही ज्यादा जज्बाती हो गया। हुण आपां करदे आं रीडिंग, नाल नाल क्वेश्चन आंसर करने हन। बेटे दसो तुहाडे चों कोई रीडिंग करेगा? बेटे रफ्तार नाल रीडिंग करनी है, थोड़ी जी स्पीड नाल, क्योंकि लेख तुहानूं सारा समझ आ गया। यस बच्चे, रेज योर हैंड, स्पीड नाल रीडिंग करनी है। कल तां तिक्षा ने रीडिंग स्टार्ट कीती सी, चलो होर कोई बच्चा, एनी अदर स्टूडेंट? यस बेटे, नो वन, no one is willing to read, very bad. कोई भी बच्चा रीडिंग करने लई रेडी नहीं है? बेटे लैसन दी रीडिंग अजे भी 46 स्टूडेंट दे विचों 34 प्रेजेंट है इनक्लूडिंग मी। रियंशिका रीडिंग करोगे बच्चे? रियंशिका, रियंशिका, यस बेटे, अक्टूबर का जो उन्हें थाने च रिपोर्ट कराई है कि वह रवाना हो गया भेरे पिंड जाने के लिए। भेरे पिंड जो जा रहा है तो वह अपनी कल्पना दे विच, अपनी इमेजिनेशन दे विच अपनियां बचपन दियां गल्लां नूं याद कर रहे हैं। यह पैरा आपां कल रीड किया सी, बचपन दियां केड़ियां गल्लां याद आंदियां? कणक दे हरे भरे खेत, जिन्हां विचों लुकण मिट्टी खेड खेडदे सन। लुकण मिट्टी एक बच्चियां दी खेड है, लुकना ते खोजना। लुकण ते खोजण दी रुचि है ना जिहड़ी, वह बच्चों के अंदर बच्चों के बाल मन नूं होर रोचक बनाती है, उन्हां दा मन परचावा हुंदा। वह तूतनियां बनांदे सन किहदियां? बूटे तोड़ के, कोई कपाह की फसल के बूटे तोड़ ले, वक् वक् फसलों के बूटे तोड़ के उसकी तूतनियां बना लिया, वड्डियां वड्डियां तूतनियां, छोटे बाजे, फिर एक दूजे के एक ने कन्न ला लिया, एक ने मूंह ला लिया कि अपनी फीलिंग शेयर की। फिर राह जांदियां औरतां दे पौंचियां विच की घुसेड़ देंदे सन? कणक के सिट्टे तोड़ के घुसेड़ देंदे, जिहदे नाल की ए सी कुतकधाड़ियां निकलदियां। इहदे विच उहनां नूं मजा आउंदा सी, जिहियां शरारतां करदियां। कहिंदा उह मौके हुण कित्थे देखण नूं मिले। इस तों इलावा खूहां दा पाणी, खेतां चो सजरियां पट्टियां मूलियां, गाजरां दा आनंद हुण देखण नूं नहीं सी मिले। चलो अगली रीडिंग स्टार्ट करो कि जदों उह बस विच जा रहे हैं तां लागली सीट ते बैठी बुढ़ी दे की विचार ने? हांजी बच्चे, लागली सीट उत्ते एक बुढ़ी सुहाणी अपने पुत्तर नूं नाल लै के आ बैठी। मैनूं जापिया जिवें मेरी अपनी मां आ बैठी होवे। यस, उह पहरावा इही तां है जज्बाती सांझ के प्रायां नूं वी अपना समझिया जांदा है। एक बुढ़ी औरत आके बैठी, उन्हें अपनी मां ही नजर आई है उदे विच्चों भी। यस, ओहो पहरावा, ओहो बोली, मेरे अपने बिल्कुल अपने कोल की दसा, मेरे मन दी की दशा हो गई ना। मेरे मन दी दशा बहुत भावुक हो गई कि जड़ी बुढ़ी औरत बैठी ओहे जाई पहरावा, जेड़ा जा पहरावा मेरी मां पहनदी सी, ओहे जी बोलचाल, ओहे जा सलीका, ओहे जा रहन सहन। यस बेटे, बस पुलोवाल दे अड्डे उत्ते आ रुकी। सब तो पहला बस किथे रुकी है? पुलोवाल दे अड्डे ते आ रुकी। वन मार क्वेश्चन नोट करो, पुलोवाल दे अड्डे ते रुकी है, पहला स्टॉपेज केड़ा आया? पुलोवाल दा अड्डा, जिथे के बस किन्ना समा रुकनी सी? यस बच्चे बोलो। मैनू नहीं सी पता कि पुलोवाल पेरे तो कुल 10-12 मील दी वाट उत्ते है। यस, सिर्फ 10-12 मील दी वाट रह गई।
10-12 मील ਦੀ ਮੀਲ ਦਾ ਹੀ ਰਸਤਾ ਰਹਿ ਗਿਆ ਸੀ ਕਿ ਇੰਨਾ ਕੁ ਨੇੜੇ ਆ ਗਏ ਸੀ ਅਸੀਂ ਭੁੱਲੋਵਾਲ ਦਾ ਪਹਿਲਾ ਸਟੋਪੇ ਸੀ ਉਸ ਤੋਂ ਬਾਅਦ 10-12 ਮੀਲ ਜਿਹੜੇ ਤੈਅ ਕਰਨੇ ਸੀ ਤਾਂ ਸਾਡਾ ਭੇਰਾ ਪਿੰਡ ਆ ਜਾਣਾ ਸੀ ਯੈਸ ਬੇਟੇ ਡਰਾਈਵਰ ਨੇ ਦੱਸਿਆ ਬਸ ਇੱਥੇ ਪੌਣਾ ਘੰਟਾ ਖਲੋਤੀ ਰਹੇਗੀ ਯੈਸ ਇਹ ਵੀ ਨੋਟ ਕਰੋ ਪੌਣਾ ਘੰਟਾ ਬਸ ਰੁਕਣੀ ਹੈ ਇੱਥੇ ਪੌਣਾ ਘੰਟਾ ਮਤਲਬ ਸਮਝਿਓ 45 ਮਿੰਟ ਘੰਟਾ ਪੌਣਾ ਘੰਟਾ ਰੁਕਣੀ ਹੈ ਤੇ ਇਸ ਤੋਂ 10-15 ਮੀਲ ਤਾਂ ਦੂਰ ਰਹਿ ਗਿਆ ਸਾਰਾ ਪਿੰਡ ਤੇ ਪੌਣਾ ਘੰਟਾ ਇੱਥੇ ਹੀ ਜਾਈ ਚਲਾ ਜਾਏਗਾ ਵੇਸਟ ਹੋ ਜਾਏਗਾ ਮੇਰਾ ਉਹਨੂੰ ਤਾਂ ਬੜਾ ਦੁੱਖ ਹੋ ਰਿਹਾ ਕਿਉਂਕਿ ਉਹਦੇ ਕੋਲ ਕੁੱਲ 3 ਘੰਟੇ ਹਨ ਆਪਣਾ ਭੇਰਾ ਪਿੰਡ ਦੇਖਣ ਦੇ ਲਈ 3 ਘੰਟੇ ਮਿਲੇ ਨੇ ਉਹਨੂੰ ਇੰਨੀ ਕੋਈ ਉਹਨੂੰ ਪਰਮਿਸ਼ਨ ਮਿਲੀ ਹੈ ਯੈਸ ਕੁੱਲ 3 ਘੰਟੇ ਤਾਂ ਰਹਿ ਗਏ ਸਨ ਮੇਰੇ ਕੋਲ ਭੇਰਾ ਦੇਖਣ ਲਈ ਉਸ ਵਿੱਚੋਂ ਪੌਣਾ ਘੰਟਾ ਇੱਥੇ ਜ਼ਾਇਆ ਹੋ ਜਾਏਗਾ ਆਪਣੇ ਸਾਥੀਆਂ ਤੋਂ ਪੁੱਛੇ ਬਗੈਰ ਮੈਂ ਸਿੱਧਾ ਅੱਡੇ ਤੇ ਮੁਨਜ਼ਿਮ ਕੋਲ ਗਿਆ ਜਿਹੜੇ ਜਿਹੜਾ ਇਮਾਰਤ ਦੇ ਬਰਾਂਡੇ ਵਿੱਚ ਕੁਰਸੀ ਡਾ ਕੇ ਹਿਸਾਬ ਕਿਤਾਬ ਕਰ ਰਿਹਾ ਸੀ ਮੈਂ ਉਹਨੂੰ ਦੱਸਿਆ ਕਿਵੇਂ ਮੈਂ 4 ਸਾਲਾਂ ਬਾਅਦ ਕੇਵਲ 3 ਘੰਟੇ ਲਈ ਵਤਨ ਦੇਖਣ ਦੇ ਕਾਬਿਲ ਹੋਇਆ ਹਾਂ ਅਤੇ ਕਿਵੇਂ ਮੇਰੇ ਲਈ ਅੱਡੇ ਉੱਤੇ ਪੌਣਾ ਘੰਟਾ ਗੁਜ਼ਾਰਨਾ ਅਸਹਿ ਹੋ ਰਿਹਾ ਹੈ ਕਹਿੰਦਾ ਪੌਣਾ ਘੰਟਾ ਗੁਜ਼ਾਰਨਾ ਤਾਂ ਮੇਰੇ ਲਈ ਅਸਹਿ ਹੈ ਮੈਨੂੰ 3 ਘੰਟੇ ਮਿਲੇ ਹੈ ਡਰਾਈਵਰ ਦਾ ਨਾਮ ਕੀ ਹੈ ਮੋਹਨ ਲਾਲ ਸ਼੍ਰੀ ਮੋਹਨ ਲਾਲ ਡਰਾਈਵਰ ਹੈ ਜਿਹਨੂੰ ਉਹਨੇ ਆਪਣੀ ਮੁਸ਼ਕਿਲ ਦੱਸੀ ਹੈ ਤੇ ਪਹਿਲਾਂ ਸਿੱਧਾ ਹੀ ਮੁਤਜ਼ਿਮ ਕੋਲ ਚਲਾ ਗਿਆ ਮੁਤਜ਼ਿਮ ਹੁੰਦਾ ਪ੍ਰਬੰਧਕ ਬੱਸ ਅੱਡੇ ਦਾ ਇੰਚਾਰਜ ਉਹਨੂੰ ਜਾ ਕੇ ਵੀ ਆਪਣੀ ਮੁਸ਼ਕਿਲ ਦੱਸੀ ਉਹਨੇ ਇਸ ਦੀਆਂ ਭਾਵਨਾਵਾਂ ਦੀ ਬੜੀ ਕਦਰ ਕੀਤੀ ਬਹੁਤ ਕਦਰ ਕੀਤੀ ਉਹ ਕਹਿੰਦੇ ਜੋ ਸਾਡੇ ਤੋਂ ਬੰਦਾ ਨਾ ਅਸੀਂ ਦੇਖਦੇ ਹਾਂ ਕਿ ਕਿੰਨੀ ਜਲਦੀ ਅਸੀਂ ਬੱਸ ਤੋਰ ਸਕਦੇ ਹਾਂ ਯੈਸ ਇਸ ਆਦਮੀ ਨੇ ਵੀ ਉਹ ਗੱਲ ਕਹੀ ਜੋ ਮੋਹਨ ਲਾਲ ਜੀ ਨੇ ਕੱਲ ਆਖੀ ਸੀ ਪਰ ਭੇਰੇ ਵਿੱਚ ਹੁਣ ਹੈ ਕਿ ਜਿਸ ਨੂੰ ਵੇਖਣ ਤੁਰੀ ਜਾ ਰਹੇ ਹੋ ਇਹਦਾ ਕੀ ਮਤਲਬ ਹੈ ਕਿ ਮੋਹਨ ਲਾਲ ਨੇ ਅੱਗੇ ਜਵਾਬ ਦਿੱਤਾ ਜਦੋਂ ਉਹਨੇ ਮੋਹਨ ਲਾਲ ਡਰਾਈਵਰ ਨੂੰ ਦੱਸਿਆ ਕਿ ਮੇਰੇ ਕੋਲ 3 ਘੰਟੇ ਦਾ ਸਮਾਂ ਤਾਂ ਮੋਹਨ ਲਾਲ ਨੇ ਉਹੀ ਜਵਾਬ ਦਿੱਤਾ ਇਹਨੂੰ ਜੋ ਕਿ ਕੱਲ ਇਹਨੂੰ ਕਿਸੇ ਵਿਅਕਤੀ ਨੇ ਦਿੱਤਾ ਸੀ ਕਿ ਭੇਰੇ ਹੁਣ ਜਾ ਕਰਨ ਕੀ ਜਾਣ ਲੱਗਿਆ ਤੂੰ ਭੇਰੇ ਤੇਰਾ ਰੱਖਿਆ ਹੀ ਕੀ ਹੈ ਉਹਨੂੰ ਨਹੀਂ ਪਤਾ ਕਿ ਉਹਦਾ ਵਤਨ ਦਾ ਪਿਆਰ ਉਹਨੂੰ ਪਿੰਡ ਦੀ ਜਿਹੜੀ ਮਿੱਟੀ ਹੈ ਘਰ ਦਾ ਮੂੰਹ ਹੈ ਵਤਨ ਦੀ ਮਿੱਟੀ ਹੈ ਜਿਹੜੀ ਉਹਨੂੰ ਆਪਣੇ ਵੱਲ ਖਿੱਚਾਂ ਪਾ ਰਹੀ ਹੈ ਯੈਸ ਮੇਰੇ ਮੂੰਹੋਂ ਨਿਕਲਿਆ ਕੀ ਕਰਾਂ ਜੀ ਮਿੱਟੀ ਖਿੱਚ ਲਿਆਈ ਹੈ ਕਹਿੰਦਾ ਮੈਂ ਕੀ ਕਰਾਂ ਮੈਨੂੰ ਮਿੱਟੀ ਖਿੱਚ ਲਿਆਈ ਹੈ ਮਿੱਟੀ ਦਾ ਪਿਆਰ ਮਿੱਟੀ ਦਾ ਮੋਹ ਮੈਨੂੰ ਖਿੱਚਾਂ ਪਾਉਂਦਾ ਹੈ ਮੇਰੇ ਵੱਸ ਵਿੱਚ ਨਹੀਂ ਹੈ ਉਹ ਅਵਾਕ ਜਿਹਾ ਹੋ ਕੇ ਮੇਰੇ ਵੱਲ ਵੇਖਣ ਲੱਗ ਪਿਆ ਅਵਾਕ ਮੀਨਸ ਹੈਰਾਨ ਹੋ ਕੇ ਮੇਰੇ ਵੱਲ ਦੇਖਣ ਲੱਗ ਪਿਆ ਕਿ ਇਹਦੇ ਅੰਦਰ ਕਿੰਨੀ ਜਿਹੜੀ ਹੈ ਵਤਨ ਦਾ ਪਿਆਰ ਹੈ ਘਰ ਦਾ ਪਿਆਰ ਇਹਦੇ ਅੰਦਰ ਕਿਵੇਂ ਜਿਹੜੇ ਹੈ ਡੁਲਡੁਲ ਪੈ ਰਹੇ ਹੈ ਹਾਂਜੀ ਪਤਲੂਨ ਕੋਟ ਵਾਲੇ ਆਦਮੀ ਦੇ ਮੂੰਹੋਂ ਉਹਨੂੰ ਅਜਿਹਾ ਵਾਕ ਸੁਣਨ ਦੀ ਉਮੀਦ ਨਹੀਂ ਸੀ ਸ਼ਾਇਦ 15 ਮਿੰਟਾਂ ਦੇ ਅੰਦਰ ਅੰਦਰ ਉਹਨੇ ਬਸ ਤੋੜ ਦਿੱਤੀ ਦੱਸੋ ਉਹਦੀਆਂ ਭਾਵਨਾਵਾਂ ਦਾ ਇੰਨੀ ਉਹਨਾਂ ਨੇ ਰਿਸਪੈਕਟ ਕੀਤੀ ਬੱਸ ਅੱਡੇ ਦੇ ਪ੍ਰਬੰਧਕ ਨੂੰ ਜਾ ਕੇ ਆਪਣੀ ਮੁਸ਼ਕਿਲ ਦੱਸੀ ਹੈ ਬੱਸ ਅੱਡੇ ਦੇ ਪ੍ਰਬੰਧਕ ਨੇ ਇਹਦੇ ਆਉਣ ਜਾਣ ਦੇ ਇਹਦੇ ਪਾਸਪੋਰਟ ਦੇ ਦਸਤਖਤ ਵੀ ਇੱਕੋ ਵਾਰੀ ਚ ਹੀ ਕਰ ਦਿੱਤੇ ਤੇ ਬੱਸ ਵੀ ਜਿਹੜੀ ਸੀ 15 ਮਿੰਟ ਵਿੱਚ ਹੀ ਤੋਰ ਦਿੱਤੀ ਪੌਣਾ ਘੰਟਾ ਰੁਕਣੀ ਸੀ ਪਰ ਜਦੋਂ ਇਹਨੇ ਆਪਣੀ ਦੱਸੀ ਮੁਸ਼ਕਿਲ ਕਿ ਮੇਰੇ ਕੋਲ 3 ਘੰਟੇ ਦਾ ਸਮਾਂ ਤੇ ਪੌਣਾ ਘੰਟਾ ਮੇਰਾ ਇੱਥੇ ਵੇਸਟ ਹੋ ਜਾਏਗਾ ਉਹਨਾਂ ਨੇ ਇਸੀ ਭਾਵਨਾਵਾਂ ਦੀ ਕਦਰ ਕਰਦੇ ਹੋਏ 15 ਮਿੰਟ ਵਿੱਚ ਬੱਸ ਭੇਰੇ ਵੱਲ ਚੱਲ ਪਈ ਹਾਂਜੀ ਭੇਰੇ ਦਾ ਆਲਾ ਦੁਆਲਾ ਮੈਨੂੰ ਕੀ ਯਾਦ ਹੋਣਾ ਸੀ ਪਰ ਉਹ ਇਤਨਾ ਸਰਸਬਜ਼ ਤੇ ਇਤਨਾ ਰੰਗੀਨ ਹੋਵੇਗਾ ਸਰਸਬਜ਼ ਮੀਨਸ ਹਰਿਆ ਭਰਿਆ ਸਰਸਬਜ਼ ਦਾ ਮਤਲਬ ਹੁੰਦਾ ਹਰਿਆ ਭਰਿਆ ਖੂਬਸੂਰਤ ਰੇਲਵੇ ਸਟੇਸ਼ਨ ਤੋਂ ਉਤਰ ਕੇ ਪੇਰੇ ਆਓ ਤਾਂ ਸਾਨੀਆ ਦਾ ਮੁਹੱਲਾ ਸਭ ਤੋਂ ਪਹਿਲਾਂ ਆਉਂਦਾ ਹੈ ਅੰਡਰਲਾਈਨ ਕਰੋ ਵਨ ਮਾਰਕ ਕੁਐਸਚਨ ਕਿਹੜੇ ਇਲਾਕੇ ਪਾਕਿਸਤਾਨ ਦੇ ਰੁੱਖੇ ਹਨ ਝੰਗ ਅਤੇ ਸਰਗੋਧਾ ਦਾ ਇਲਾਕਾ ਇਹ ਕਿੱਥੇ ਹੈ ਇਸਾ ਪਿੰਡ ਕਿੱਥੇ ਹੈ ਰਾਵਲ ਪਿੰਡੀ ਝੰਗ ਤੇ ਸਰਗੋਧੇ ਦੇ ਇਲਾਕੇ ਕੀ ਹਨ ਰੁੱਖੇ ਹਨ ਸਭ ਤੋਂ ਪਹਿਲਾਂ ਕਿਹੜਾ ਮੁਹੱਲਾ ਆਉਂਦਾ ਹੈ ਸਾਨੀਆ ਦਾ ਮੁਹੱਲਾ ਆਉਂਦਾ ਹੈ ਸਾਨੀਆ ਦਾ ਮੁਹੱਲਾ ਯੈਸ ਬੇਟੇ ਪਰ ਬੱਸਾਂ ਦਾ ਅੱਡਾ ਸ਼ਹਿਰ ਦੇ ਪਿਛਲੇ ਦਰਵਾਜ਼ੇ ਉੱਪਰ ਬਣਿਆ ਹੈ ਜਿਸ ਨੂੰ ਸ਼ਾਇਦ ਅਸੀਂ ਬਲੋਚੀ ਦਰਵਾਜ਼ਾ ਆਖਦੇ ਸਾਂ ਨਾਮ ਕਿਹੜਾ ਬਲੋਚੀ ਦਰਵਾਜ਼ਾ ਹੈ ਬੱਸ ਅੱਡੇ
अड्डा शहर के पिछले दरवाजे उपर बनिया होया जिसनों बलोची दरवाजे का नाम दिता होया। यस बेटे उस तो बाहर जांदिया डरीदा हुंदा सी जिवें उस तो पार कोई दूजा ही मुल्क होवे। हाँ जी मेरे साथी ए वेख के हक्के बक्के रह गए कि मैनू शहर दी हर सड़क ते गली याद सी। ओदे नाल ओदे साथी गए ने जिन्हां दे नाम तुसी अग्गे जाके पढ़ोगे। पहले पहरे च एक नाम पढ़ लिया होया सिकंदर, पहले पहरे च नाम आया सी सिकंदर, उसे नाल सी। एक सिकंदर है, एक शाकिर है, एक मुस्तमहीन है। तीन दोस्त ओदे नाल गए ने जिन्हां दे नाल उहनूं लग्गिया, पहलां ते उहनां नूं तां लग्गिया कि उहदे तिन्नां दोस्तां दा साथ उहदे लई कोई मायने नहीं रखदा, पर जदों हुण उहनूं मुश्किल आणी अपना घर लभण विच तां उहनूं महसूस होएगा कि दोस्ती जिहड़ी है ਉਹ ਕਿਵੇਂ ਔਖੇ ਵੇਲੇ ਉਸਦਾ ਸਾਥ ਦਿੰਦੀ ਹੈ। ਯੈਸ ਬੇਟੇ ਇਸ ਬਲੋਚੀ ਦਰਵਾਜ਼ੇ ਅੰਦਰ ਵੜਦਿਆਂ ਸਾਰ ਮੇਰੀ ਪਹਿਲੀ ਪਛਾਣ ਪੇਰੇ ਦੀ ਵਿਸਰੀਆਂ ਖੁਸ਼ਬੂਆਂ ਨਾਲ ਹੋਈ ਅਤੇ ਮੇਰੇ ਅੰਦਰ ਇੱਕ ਅਜੀਬ ਖੁਸ਼ੀ ਦੀ ਲਹਿਰ ਦੌੜ ਗਈ। ਯੈਸ ਬੇਟੇ ਕੁਐਸਚਨ ਨੋਟ ਕਰੋ, ਲੇਖਕ ਦਾ ਜਨਮ ਭੂਮੀ ਕਿਹੜੀ ਹੈ? ਭੇਰਾ ਪਿੰਡ। ਭੇਰੇ ਪਿੰਡ ਪਹੁੰਚ ਕੇ ਲੇਖਕ ਨੂੰ ਕੀ ਮਹਿਸੂਸ ਹੋਇਆ ਕਿ ਉਸਦੀਆਂ ਵਿਸਰੀਆਂ ਜਿਹੜੀਆਂ ਯਾਦਾਂ ਸੀ ਤਾਜ਼ਾ ਹੋ ਗਈਆਂ? ਉਸਦੀ ਪਹਿਲੀ ਪਛਾਣ ਭੇਰੇ ਦੀਆਂ ਵਿਸਰੀਆਂ ਯਾਦਾਂ ਦੀ ਖੁਸ਼ਬੂ ਨਾਲ ਹੋਈ ਹੈ। ਉਸ ਦੇ ਅੰਦਰ ਖੁਸ਼ੀ ਦੀ ਲਹਿਰ ਪੈਦਾ ਹੋ ਗਈ ਹੈ ਕਿ ਮੈਂ ਆਪਣੇ ਟਿਕਾਣੇ ਤੇ ਪਹੁੰਚ ਰਿਹਾ, ਕਿ ਮੈਂ ਹੁਣ ਥੋੜੇ ਸਮੇਂ ਵਿੱਚ ਆਪਣਾ ਘਰ ਦੇਖਾਂਗਾ, ਆਪਣੀਆਂ ਪੁਰਾਣੀਆਂ ਯਾਦਾਂ ਨੂੰ ਨਾਲ ਆਪਣਾ ਸਮਾਂ ਬਿਤਾਵਾਂਗਾ। ਯੈਸ ਬੇਟੇ ਦੁਲੰਗੜੇ ਮਾਰਦਾ ਮੈਂ ਸ਼ਹਿਰ ਦੇ ਦੂਜੇ ਸਿਰੇ ਗੰਜ ਮੰਡੀ ਵਾਲੇ ਚੌਂਕ ਜਾ ਪੁੱਜਾ। ਦੁਲੰਗੜੇ ਮਾਰਦਾ ਕਿੱਥੇ ਪਹੁੰਚ ਗਿਆ? ਦੁਲੰਗੜੇ ਮੀਨ ਦੋ ਲੱਤਾਂ ਦੇ ਨਾਲ ਛਾਲਾ ਮਾਰਦਾ ਹੋਇਆ, ਦੁਲੰਗੜੇ ਛਾਲਾ ਮਾਰਦਾ ਹੋਇਆ, ਕਿਉਂਕਿ ਬੜੀ ਕਰਿਓਸਟੀ ਹੈ, ਬੜੀ ਉਤਸੁਕਤਾ ਹੈ ਉਸਨੂੰ ਆਪਣਾ ਘਰ ਦੇਖਣ ਦੀ। ਛਾਲਾ ਮਾਰਦਾ ਸਭ ਤੋਂ ਪਹਿਲਾਂ ਸ਼ਹਿਰ ਦੇ ਦੂਜੇ ਸਿਰੇ ਗੰਜ ਮੰਡੀ ਵਾਲੇ ਚੌਂਕ ਵਿੱਚ ਪਹੁੰਚ ਗਿਆ। ਗੰਜ ਮੰਡੀ ਨਾਮ ਹੈ, ਉੱਥੇ ਪਹੁੰਚ ਗਿਆ। ਮੈਨੂੰ ਥਾਣੇ ਦਾ ਵਾਕਿਆ ਵੀ ਯਾਦ ਹੈ। ਥਾਣਿਆਂ ਦਾ ਵਾਕਿਆ ਯਾਦ ਆਇਆ, ਥਾਣੇ ਦਾ ਵਾਕਿਆ ਕੀ ਯਾਦ ਆਇਆ ਕਿ ਕਿਵੇਂ ਉਸਨੇ ਜਿਹੜਾ ਇੰਸਪੈਕਟਰ ਸੀ ਜਦੋਂ ਉਹਨੇ ਇੰਨੇ ਮੁਸ਼ਕਿਲ ਦੱਸੀ ਤਾਂ ਉਸ ਨਾਲ ਕਿਵੇਂ ਪੇਸ਼ ਆਇਆ, ਕਿ ਉਹਨੇ ਆਉਣ ਅਤੇ ਜਾਣ ਦੇ ਦਸਤਖਤ ਇੱਕੋ ਵਾਰੀ ਕਰ ਦਿੱਤੇ ਕਿ ਇਹਦਾ ਸਮਾਂ ਬਚ ਜਾਏ। ਯੈਸ ਇੰਸਪੈਕਟਰ ਮੇਰੇ ਵਾਂਗ ਹੀ ਅਧਖੜ ਉਮਰ ਦਾ ਆਦਮੀ ਸੀ ਅਤੇ ਪੇਰੇ ਦੇ ਬਥੇਰੇ ਸਾਨੀਆਂ ਨੂੰ ਜਾਣਦਾ ਸੀ। ਬੜੇ ਪਿਆਰ ਨਾਲ ਪੇਸ਼ ਆਇਆ, ਸਗੋਂ ਪਾਸਪੋਰਟ ਉੱਤੇ ਆਮਦ ਤੇ ਰੁਖਸਤ ਦੋਵਾਂ ਦੇ ਅੰਦਰਾਜ਼ ਇੱਕੋ ਸਮੇਂ ਕਰ ਦਿੱਤੇ। ਅੰਡਰਲਾਈਨ ਕਰੋ, ਆਮਦ ਦਾ ਮਤਲਬ ਹੈ ਆਉਣ ਦੇ, ਰੁਖਸਤ ਦਾ ਮਤਲਬ ਹੈ ਜਾਣ ਦੇ, ਵਧਾਈਗੀ ਦੇ, ਅੰਦਰਾਜ਼ ਦਾ ਮਤਲਬ ਹੈ ਦਸਤਖਤ, ਸਿਗਨੇਚਰ ਇੱਕੋ ਵਾਰੀ ਚ ਕਰ ਦਿੱਤੇ ਤਾਂ ਜੋ ਉਸਨੂੰ ਦੁਬਾਰਾ ਕੋਤਵਾਲੀ ਮੀਨਸ ਵੱਡੇ ਥਾਣੇ ਆਉਣ ਦੀ ਜ਼ਰੂਰਤ ਨਾ ਪਵੇ। ਹੁਣ ਨੈਕਸਟ ਮੈਂ ਰੀਡਿੰਗ ਕਰਦੀ ਹਾਂ ਬੇਟੇ, ਧਿਆਨ ਨਾਲ ਸੁਣਨਾ। ਵੇਖਿਆ ਮੈਂ ਨਾਲ ਆਏ ਸਾਥੀਆਂ ਸਿਕੰਦਰ, ਸ਼ਾਕਿਰ ਤੇ ਮੁਸਤਮਹੀਨ ਨੂੰ ਕਿਹਾ, ਕਹਿੰਦਾ ਫਿਰ ਮੈਂ ਆਪਣੇ ਸਾਥੀਆਂ ਗੱਲ ਕੀਤੀ। ਆਪਣੇ ਤੇ ਪਰਾਏ ਸ਼ਹਿਰ ਦਾ ਇਹੀ ਫਰਕ ਹੁੰਦਾ ਹੈ ਕਿ ਮੈਂ ਆਪਣੇ ਸ਼ਹਿਰ ਵਿੱਚ ਆਇਆ ਤਾਂ ਮੇਰੇ ਸ਼ਹਿਰ ਦੇ ਜਿਹੜਾ ਇੰਸਪੈਕਟਰ ਸੀ ਉਹਨੇ ਮੇਰੇ ਨਾਲ ਕਿੱਦਾਂ ਨਿਮਰਤਾ ਨਾਲ ਪੇਸ਼ ਆਇਆ ਹੈ, ਜਿਸਨੇ ਮੇਰੇ ਪਾਸਪੋਰਟ ਤੇ ਆਉਣ ਤੇ ਜਾਣ ਦੇ ਦਸਤਖਤ ਇੱਕੋ ਵਾਰੀ ਕਰ ਦਿੱਤੇ ਮੇਰੀ ਮੁਸ਼ਕਿਲ ਨੂੰ ਸਮਝਦਿਆਂ ਹੋਇਆ। ਉਹਦੇ ਦੋਸਤਾਂ ਦੇ ਕੀ ਨਾਮ ਹਨ? ਸਿਕੰਦਰ, ਸ਼ਾਕਿਰ ਤੇ ਮੁਸਤਮਹੀਨ। ਨੋਟ ਕਰ ਲਓ ਬੇਟੇ, ਵਨ ਮਾਰਕ ਕੁਐਸਚਨ। ਦੋ ਤਿੰਨ ਬੱਚੇ ਵਿੱਚੋਂ ਲੈਫਟ ਹੋ ਗਏ ਆ ਤੇ 10-12 ਬੱਚੇ ਅੱਜ ਐਬਸੈਂਟ ਵੀ ਹੈ। ਉਹ ਵੀ ਤੇ ਇੰਸਪੈਕਟਰ ਵੀ ਖਸ਼ਮੋਸ਼ ਰਹੇ, ਮੈਂ ਆਪ ਜਾਣਦਾ ਸਾਂ ਹੁਣ ਇਹ ਸ਼ਹਿਰ ਉਤਨਾ ਹੀ ਮੇਰਾ ਸੀ ਜਿਤਨੀ ਦਿੱਲੀ ਸਿਕੰਦਰ ਦੀ। ਕਹਿੰਦਾ ਜਿਵੇਂ ਸਿਕੰਦਰ ਨੇ ਦਿੱਲੀ ਤੇ ਰਾਜ ਕੀਤਾ ਨਾ, ਉਵੇਂ ਮੈਨੂੰ ਲੱਗਿਆ ਮੈਂ ਆਪਣੇ ਸ਼ਹਿਰ ਵਿੱਚ ਆ ਗਿਆ, ਆਪਣੀ ਜਨਮ ਭੂਮੀ ਤੇ ਆ ਗਿਆ, ਹੁਣ ਇਹ ਮੇਰਾ ਆਪਣਾ। ਪਰ ਮੈਂ ਸਿਆਣਿਆਂ ਬਣਨ ਦੇ ਰੋਹ ਵਿੱਚ ਨਹੀਂ ਸਾਂ। ਮੁੰਡਿਆਂ ਨੇ ਬਥੇਰਾ ਕਿਹਾ ਕਿ ਕਿਸੇ ਵਾਕਫਕਾਰ ਨੂੰ ਨਾਲ ਲੈ ਲਈਏ। ਕਿਹੜੇ ਮੁੰਡਿਆਂ ਨੇ ਕਿਹਾ? ਸਿਕੰਦਰ ਨੇ, ਸ਼ਾਕਿਰ ਨੇ, ਮੁਸਤਮੀਨ ਨੇ ਕਿਹਾ ਕਿ ਕਿਸੇ ਜਾਣ ਪਛਾਣ ਵਾਲੇ ਨੂੰ ਨਾਲ ਲੈ ਲਈਏ ਤਾਂ ਜੋ ਆਪਣਾ ਰਸਤਾ ਪਤਾ ਲੱਗ ਜਾਏ। ਕਿਉਂ ਵੇ, ਉਹਦੀ ਜਨਮ ਭੂਮੀ ਹੈ, ਉਹਨੂੰ ਸਾਰਾ ਕੁਝ ਯਾਦ ਹੈ। ਪਰ ਨਹੀਂ, ਕਹਿੰਦਾ ਕਿਉਂਕਿ ਸਾਰਾ ਕੁਝ ਨਵਾਂ ਨਵਾਂ ਉਸਰ ਗਿਆ ਹੈ। ਆਪਾਂ 40 ਸਾਲਾਂ ਬਾਅਦ ਕਿਤੇ ਜਾਈਏ, 40 ਸਾਲ ਹੋ ਜਾਣ ਆਪਾਂ ਨੂੰ ਆਪਣਾ ਜਲੰਧਰ ਸ਼ਹਿਰ ਛੱਡਿਆ, ਤੇ ਜਦੋਂ ਆਵਾਂਗੇ ਸਾਨੂੰ ਥੋੜਾ ਜਿਹਾ ਪਛਾਣ ਕਰਨ 'ਚ ਮੁਸ਼ਕਿਲ ਹੋ ਗਈ, ਕਿਉਂਕਿ ਨਵੀਆਂ ਬਿਲਡਿੰਗਾਂ ਉਸਰ ਜਾਂਦੀਆਂ, ਪੁਰਾਣਾ ਢਹਿਢੇਰੀ ਹੋ ਜਾਂਦਾ, ਨਵੀਂ ਵਿਉਂਤਬੰਦੀ ਹੋ ਜਾਂਦੀ ਹੈ। ਕਹਿੰਦਾ ਉਹਦੇ ਦੋਸਤਾਂ ਨੇ ਕਿਹਾ ਕਿ ਕਿਸੇ ਵਾਕਫਕਾਰ ਨੂੰ ਨਾਲ ਲੈ ਲਈਏ, ਪਰ ਉਹਨੇ ਇੱਕ ਨਾ ਮੰਨੀ। ਗੰਜ ਵਿੱਚੋਂ ਉਸੇ ਤਰ੍ਹਾਂ ਹੀ ਆਪਣੇ ਮੁਹੱਲੇ ਦੇ ਨੇੜੇ ਪੁੱਜ ਗਏ। ਗੰਜ ਮੀਨਸ ਗੰਜ ਮੰਡੀ ਕੋਲ ਪਹੁੰਚੇ ਆ ਨਾ, ਸਭ ਤੋਂ ਪਹਿਲਾਂ ਗੰਜ ਮੰਡੀ ਚੌਂਕ ਕੋਲ ਪਹੁੰਚ ਕੇ ਉਹਨੂੰ ਪਤਾ ਲੱਗ ਗਿਆ
कि अपना मुहल्ला हुण नेड़े ही है, नेड़े पुज के वह पंबल पुस्सियां च पै गया। उही गल होई, उहदे दोस्तां ने कहा सी वाकफ कर नूं लै लईए, जदों नेड़े पहुंचिया पंबल पुस्सियां च पै गया, शुशु पंजे च पै गया कि किधर नूं जावे। सारियां इमारतां टैटेरी हुईआं पईआं सन, हुलिया सारा बदलिया होया, हुलिया मीन्स सारा रूप बदलिया होया इलाके दा। साडी गली दी नुक्कर ते इक खूह हुंदा सी, उहनूं याद आ रिहा गली दा दृश किवें पेश कीता। हुण वड्डा क्वेश्चन बनना है गली दा दृश। उसी एन सामने उसे चाचा जी का घर से मोकले जे, मोकले मीनस खुला, मोकला का ओपोजिट हुंदा तंग। मोकले जे गलिया के मेल उत्ते, गलिया के मेल मीनस गली के चौंक उत्ते जनानियां चरखे डाके कुकर मचाई रखदियां, शोर मचाई रखदियां, चरखे डाके चरखा कतदियां रहिंदियां सारा सारा दिन। उन्हूं याद आ रहा है मेरे चाचा जी घर का दरवाजा पुराने ढंग का सी, लकड़ी के उपर बेहतरीन चोबकारी का काम किया, चोबकारी मीनस एम्ब्रॉयडरी की हुई सी। उन्हें हुण हौली हौली याद आ रहा कि मैं किवें लभना अपना घर, कि इस गली दे नुक्कर ते खूह सी, खूह दे सामने ही बिल्कुल मेरे चाचा जी दा घर सी। सारा दिन औरतां गली दे चौंक ते चरखे डाके चरखा कतदियां रहिंदियां। चाचा जी दे घर दा दरवाजा पुराना सी, बेहतरीन चोबकारी कीती हुई सी। उन्हें बड़ी मुश्किल नाल खूह लभ लिया, पर आस पास कोई गली मकान नहीं सी। इंज जापिया जिवें हुणे हुणे हवाई हमला होया होवे ते सब कुछ ढह ढेरी हो गया होवे। कोई विरली इमारत ही साबत सी। ਇਹ ਹੁਣ ਹੌਲੀ ਹੌਲੀ ਉਹ ਆਪਣੇ ਟਿਕਾਣੇ ਤੇ ਪਹੁੰਚਣਾ ਚਾਹ ਰਿਹਾ। ਸਾਥੀਆਂ ਨੇ ਹਿੰਮਤ ਦਵਾਈ। ਕਿਹੜੇ ਸਾਥੀਆਂ ਨੇ, ਕਿਹੜੇ ਸਾਥੀਆਂ ਨੇ ਜਿਹੜੇ ਦੋਸਤ ਨਾਲ ਗਏ ਹੈ? ਕੌਣ ਕੌਣ? ਸਿਕੰਦਰ, ਸ਼ਾਕਿਰ ਤੇ ਮੁਸਮੀ ਨੇ ਉਹਨੂੰ ਹੌਸਲਾ ਦਿੱਤਾ, ਕੋਈ ਗੱਲ ਨਹੀਂ, ਲੱਭ ਜਾਂਦਾ ਘਰ। ਪੁੱਛ ਪੁਚਾ ਕੇ ਉਹਨਾਂ ਨੇ ਚੌਧਰੀ ਗੁਲਾਮ ਮੁਹੰਮਦ ਦਾ ਘਰ ਲੱਭ ਲਿਆ। ਚੌਧਰੀ ਗੁਲਾਮ ਮੁਹੰਮਦ ਨੂੰ ਅੰਡਰਲਾਈਨ ਕਰੋ, ਚੌਧਰੀ ਗੁਲਾਮ ਮੁਹੰਮਦ। ਥੋੜ੍ਹਾ ਚਿਰ ਅੜਿੱਕਣ ਤੋਂ ਬਾਅਦ ਉਹ ਬਾਹਰ ਆਏ, ਮੇਰੀ ਹੀ ਉਮਰ ਦੇ ਸਨ, ਮੈਨੂੰ ਵੇਖਦਿਆਂ ਸਾਰੋ ਉਹਨਾਂ ਨੂੰ ਵੀ ਤੇ ਮੈਨੂੰ ਵੀ ਆਪਣਾ ਬਚਪਨ ਯਾਦ ਆ ਗਿਆ। ਉਹ ਮੇਰੇ ਗੱਲ ਲੱਗੇ ਤੇ ਜ਼ਾਰ ਕਤਾਰ ਰੋਣ ਲੱਗ ਪਏ, ਜ਼ਾਰੋ ਜ਼ਾਰ ਰੋਣ ਲੱਗ ਪਏ। ਦਾਦੇ ਪੋਤਰੇ ਭਰਾ ਸਨ, ਇਹਦਾ ਕੀ ਮੀਨਿੰਗ ਹੈ? ਉਹਨਾਂ ਦੇ ਦਾਦੇ, ਲੇਖਕ ਦਾ ਦਾਦਾ ਤੇ ਚੌਧਰੀ ਗੁਲਾਮ ਮੁਹੰਮਦ ਦਾ ਦਾਦਾ, ਦੋਨੋਂ ਉਹ ਸਕੇ ਭਰਾ ਸਨ, ਤੇ ਇਹਦਾ ਮਤਲਬ ਉਹ ਵੀ ਰਿਸ਼ਤੇ ਵਿੱਚ ਕੀ ਲੱਗੇ? ਦੋਨੋਂ ਪੋਤਰੇ ਕੀ ਹੋਏ ਆਪਸ ਵਿੱਚ ਭਰਾ? ਚੌਧਰੀ ਗੁਲਾਮ ਮੁਹੰਮਦ ਤੇ ਲੇਖਕ ਦਾ ਕੀ ਰਿਸ਼ਤਾ ਹੋਇਆ ਆਪਸ ਵਿੱਚ ਭਰਾ? ਇੱਕ ਖੂਨ ਪਰ ਵੰਡ ਤੋਂ ਬਾਅਦ ਉਹ ਮੁਸਲਮਾਨ ਹੋ ਗਏ ਤੇ ਅਸੀਂ ਹਿੰਦੂ ਰਹਿ ਗਏ ਤੇ ਅਸੀਂ ਹਿੰਦੁਸਤਾਨ ਆ ਗਏ। ਉਹ ਪਾਕਿਸਤਾਨੀ, ਅਸੀਂ ਹਿੰਦੁਸਤਾਨੀ। ਸਾਡੀਆਂ ਜੁੜੀਆਂ ਬਾਹਾਂ ਦੇ ਵਿੱਚ ਇੱਕ ਖਾਈ ਸੀ। ਕਿਹੜੀ ਖਾਈ? ਇੰਨੀ ਲੰਬੀ ਜਿਸਦਾ ਕੋਈ ਹਿਸਾਬ ਹੀ ਨਹੀਂ। ਅਸੀਂ ਦਿਲਾਂ ਦੀਆਂ ਧੜਕਣਾਂ ਮਹਿਸੂਸ ਕਰ ਰਹੇ ਸਾਂ, ਇੱਕ ਦੂਜੇ ਦੀਆਂ ਭਾਵਨਾਵਾਂ ਨੂੰ ਸਮਝ ਰਹੇ ਸਨ, ਪਰ ਫਿਰ ਵੀ ਇੱਕ ਦੂਜੇ ਤੋਂ ਅਣਜਾਣ ਸਾਂ। ਕਿਉਂ ਅਣਜਾਣ ਸਾਂ? ਕਿਉਂਕਿ ਉਹ ਪਾਕਿਸਤਾਨੀ ਹੋ ਗਿਆ ਚੌਧਰੀ ਗੁਲਾਮ ਮੁਹੰਮਦ, ਅਸੀਂ ਕੀ ਹੋ ਗਏ? ਹਿੰਦੁਸਤਾਨੀ। ਇਹ ਸਭ ਕੁਛ ਕੌਣ ਮਹਿਸੂਸ ਕਰ ਰਿਹਾ? ਲੇਖਕ ਬਲਰਾਜ ਸਾਨੀ। ਜਦੋਂ ਚੌਧਰੀ ਗੁਲਾਮ ਮੁਹੰਮਦ ਨੂੰ ਮਿਲਿਆ, ਉਹਨੂੰ ਮਿਲ ਕੇ ਜ਼ਾਰੋ ਕਤਾਰ ਰੋਣ ਲੱਗ ਪਿਆ। ਨੈਕਸਟ, ਇਸ ਅਕਲਪਿਤ ਪ੍ਰਸਥਿਤੀ ਨੇ ਮੈਨੂੰ ਇੰਨਾ ਬਦਲਾ ਛੱਡਿਆ ਕਿ ਮੈਨੂੰ ਰੋਣ ਵੀ ਨਾ ਆਇਆ। ਕਹਿੰਦਾ ਉਹ ਜ਼ਾਰੋ ਕਤਾਰ ਹੋ ਰਿਹਾ ਪਰ ਮੇਰਾ ਰੋਣਾ ਹੀ ਨਹੀਂ ਨਿਕਲਿਆ, ਮੈਂ ਤਾਂ ਬੁੰਦਲਾ ਹੀ ਗਿਆ ਨਾ ਕਿ ਕੀ ਵਾਪਰ ਗਿਆ। ਫਿਰ ਉਹ ਸਾਨੂੰ ਘਰ ਦੇ ਅੰਦਰ ਲੈ ਗਏ। ਕੌਣ ਲੈ ਗਏ? ਚੌਧਰੀ ਗੁਲਾਮ ਮੁਹੰਮਦ। ਘਰ ਨਵਾਂ ਨਵਾਂ ਬਣਾਇਆ ਹੋਇਆ ਸੀ, ਬਾਹਰ ਟਿੱਬਾ ਸੀ, ਟਿੱਬਾ ਮੀਨਸ ਉੱਚੀ ਥਾਂ, ਜਿਵੇਂ ਸਾਡੇ ਘਰ ਦੇ ਸਾਹਮਣੇ ਹੁੰਦਾ ਸੀ। ਇਸ ਉੱਪਰੋਂ ਲੰਘਦੀ ਚਿੱਟਾ ਬੁਰਕਾ ਪਾਈ ਉਸਦੀ ਪਤਨੀ ਮੇਰੀ ਭਾਬੀ ਮਕਾਨ ਦੇ ਪਿਛਵਾੜੇ ਚਲੇ ਗਈ। ਚੌਧਰੀ ਗੁਲਾਮ ਮੁਹੰਮਦ ਦੀ ਪਤਨੀ ਲੰਘਦੀ ਦੇਖੀ ਉਹਨੇ, ਜੋ ਕਿ ਪਿੱਛੇ ਚਲੇ ਗਈ। ਚੌਧਰੀ ਸਾਹਿਬ ਨੇ ਅੰਦਰ ਜਾ ਕੇ ਚਾਹ ਪਾਣੀ ਦਾ ਪ੍ਰਬੰਧ ਕਰਨ ਲਈ ਕਿਹਾ, ਕਿਹਨੂੰ? ਆਪਣੀ ਪਤਨੀ ਨੂੰ। ਫਿਰ ਉਹਨਾਂ ਦਾ ਪੁੱਤਰ 18 ਕੁ ਵਰਿਆਂ ਦਾ ਲੜਕਾ ਅੰਦਰ ਆਇਆ, ਅਨਵਰ ਨਾਂ ਸੀ ਉਹਦਾ। ਵਨ ਮਾਰਕ ਕੁਸ਼ਚਨ ਨੋਟ ਕਰੋ, ਅਨਵਰ ਕਿਸਦਾ ਨਾਮ ਹੈ? ਚੌਧਰੀ ਗੁਲਾਮ ਮੁਹੰਮਦ ਦਾ ਪੁੱਤਰ ਅਨਵਰ। ਕਿੰਨੀ ਉਮਰ ਦਾ ਹੈ? 18 ਸਾਲ ਦਾ। ਨੋਟ ਕਰੋ, ਵਨ ਮਾਰਕ ਕੁਸ਼ਚਨ, 20-25 ਕੁਸ਼ਚਨ ਬਣੇ ਹਨ ਇਹਦੇ। ਅਨਵਰ ਨਾਂ ਸੀ ਸ਼ਾਇਦ ਉਹਦਾ। ਉਹਨੇ ਮੇਰੇ ਪੈਰੀ ਹੱਥ ਲਾਏ ਤੇ ਮੈਂ ਉਸਦੀ ਪਿੱਠ ਤੇ ਹੱਥ ਫੇਰ ਕੇ ਅਸੀਸਾਂ ਦਿੱਤੀਆਂ। ਹੁਣ ਚੌਧਰੀ ਗੁਲਾਮ ਮੁਹੰਮਦ ਨਾਲ ਲੇਖਕ ਦਾ ਕੀ ਰਿਸ਼ਤਾ ਹੈ? ਦੋਨੋਂ ਭਰਾ ਹਨ, ਦਾਦੇ ਪੋਤਰੇ ਭਰਾ ਸਨ ਦੋਵੇਂ। 40 ਵਰੇ ਕੋਈ ਘੱਟ ਨਹੀਂ ਹੁੰਦੇ? 40 ਵਰਿਆਂ ਬਾਅਦ ਗਿਆ ਉਹ। ਫਿਰ ਜਦੋਂ ਅਸਾਂ ਨਿੱਕਿਆਂ ਭੇਰੇ ਦਾ ਸਭ ਕੁਛ ਛੱਡ ਦਿੱਤਾ ਸੀ ਤਾਂ ਮਾਪਿਓ ਨੇ ਇੱਥੇ ਰਹਿ ਕੇ ਕੀ ਕਰਨਾ ਸੀ? ਨਿੱਕੇ ਹੁੰਦੇ ਛੱਡ ਦਿੱਤਾ ਨਾ ਉਹਨੇ ਆਪਣੀ ਪੜ੍ਹਾਈ ਦੇ ਲਈ। ਮੈਂ ਚੌਧਰੀ ਸਾਹਿਬ ਤੋਂ ਆਪਣੇ ਮਕਾਨ ਬਾਰੇ ਪੁੱਛਿਆ, ਹੁਣ ਉਹਨੇ ਆਪਣੇ ਮਕਾਨ ਪੁੱਛਣਾ ਚਾਹਿਆ। ਉਹਨੇ ਗੋਲ ਮੋਲ ਜਿਹਾ ਜਵਾਬ ਦਿੱਤਾ। ਹਕੀਕਤਨ ਉਹਨੂੰ ਯਾਦ ਹੀ ਨਹੀਂ ਸੀ ਆ ਰਿਹਾ, ਹਕੀਕਤਨ ਮੀਨਸ ਅਸਲ ਵਿੱਚ। ਉਸਦੀ ਖਾਮੋਸ਼ੀ ਨੇ ਮੈਨੂੰ ਇਹ ਸ਼ੱਕ ਪਾ ਦਿੱਤਾ ਕਿ ਜਿਸ ਮਕਾਨ ਵਿੱਚ ਬੈਠਾ ਹੋਇਆ ਹਾਂ ਸ਼ਾਇਦ ਇਹ ਸਾਡਾ ਮਕਾਨ ਹੈ। ਚੌਧਰੀ ਸਾਹਿਬ ਨੇ ਢੁਆ ਕੇ ਆਪਣੀ ਜ਼ਮੀਨ ਲਾ ਕੇ ਇੱਥੇ ਨਵੇਂ ਕਮਰੇ ਪਵਾ ਲਏ ਹਨ। ਕਹਿੰਦਾ ਮੈਨੂੰ ਥੋੜ੍ਹਾ ਜਿਹਾ ਸ਼ੱਕ ਹੋਇਆ।
ਮੋਰਲੇ ਟਿੱਬੇ ਨੂੰ ਵੇਖ ਕੇ ਮੇਰਾ ਸ਼ੱਕ ਹੋਰ ਵੀ ਜੇ ਪੱਕਾ ਹੋ ਗਿਆ। ਪਰ ਮੈਨੂੰ ਇੰਜ ਹੋ ਜਾਂਦਾ, ਕੋਈ ਰੰਜ ਨਹੀਂ ਸੀ, ਕੋਈ ਦੁੱਖ ਨਹੀਂ ਸੀ, ਕਿਉਂਕਿ ਹੁਣ ਉਹਨੇ ਉੱਥੇ ਰਹਿਣਾ ਥੋੜ੍ਹੀ ਹੈ। ਉਹਨੂੰ ਸਗੋਂ ਖੁਸ਼ੀ ਹੋਈ, ਬੜੀ ਤਸੱਲੀ ਹੋਈ ਕਿ ਖਾਨਦਾਨੀ ਚੀਜ਼ ਉਸਦੇ ਵੱਡੇ ਵੀਰ ਦੇ ਕੰਮ ਹੀ ਆਈ ਹੈ, ਉਹਦਾ ਵੱਡਾ ਵੀਰ ਲੱਗਿਆ ਨਾ। ਪਰ ਮੇਰੇ ਸਾਥੀਆਂ ਨੂੰ ਮੇਰੇ ਦਿਲ ਉੱਪਰ ਉੱਠ ਰਹੀਆਂ ਦਲੀਲਾਂ ਦਾ ਕਿਵੇਂ ਇਲਮ ਹੋ ਸਕਦਾ ਸੀ, ਕਿਵੇਂ ਗਿਆਨ ਹੋ ਸਕਦਾ ਸੀ? ਉਹ ਘੜੀ ਮੁੜੀ ਵਕਤ ਦੀ ਤੰਗੀ ਵੱਲ ਇਸ਼ਾਰਾ ਕਰਕੇ ਕਹਿੰਦੇ, ਆਪਣਾ ਮਕਾਨ ਵੀ ਢੂੰਡੀਏ। ਮੈਂ ਉਹਨਾਂ ਨੂੰ ਟਾਲ ਛੱਡਦਾ, ਨਹੀਂ ਨਹੀਂ, ਆਪਣੇ ਭਾਈ ਸੇ ਮਿਲ ਲਿਆ, ਅਬ ਮੁਝੇ ਮਕਾਨ ਕੀ ਕਿਆ ਜ਼ਰੂਰਤ ਹੈ, ਮੈਨੇ ਮਕਾਨ ਦੇਖ ਕੇ ਕਿਆ ਕਰਨਾ ਹੈ? ਕਹਿੰਦਾ ਮੈਂ ਆਪਣੇ ਭਾਈ ਨਾਲ ਮਿਲ ਰਿਹਾ। ਭਾਈ ਕੌਣ? ਚੌਧਰੀ ਗੁਲਾਮ ਮੁਹੰਮਦ। ਉਹਨੇ ਆਪਣੇ ਦੋਸਤਾਂ ਨੂੰ ਕਿਹਾ, ਪਰ ਦੋਸਤ ਉਹਨੂੰ ਤੰਗੀ ਵੱਲ ਇਸ਼ਾਰਾ ਕਰਕੇ, ਸਮਾਂ ਬਹੁਤ ਘੱਟ ਹੈ, ਆਪਣਾ ਘਰ ਵੀ ਦੇਖੋ। ਸੋ ਬੱਚੇ ਤੁਸੀਂ ਇਹ ਰੀਡਿੰਗ ਅੱਛੀ ਤਰ੍ਹਾਂ ਕਰ ਲੈਣਾ। ਕੱਲ੍ਹ ਦੀ ਕਲਾਸ 'ਚ ਆਪਾਂ ਰੀਡਿੰਗ ਕੰਪਲੀਟ ਕਰਕੇ ਵਨ ਮਾਰਕ ਕੁਸ਼ਚਨਸ ਅਤੇ ਬੈਕ ਐਕਸਰਸਾਈਜ਼ ਕੁਸ਼ਚਨ ਕੰਪਲੀਟ ਕਰਾਂਗੇ। ਬੱਚੇ ਰੈਗੂਲਰ ਰਿਹਾ ਕਰੋ, ਅੱਛੀ ਤਰ੍ਹਾਂ ਰੀਡਿੰਗ ਕਰਨੀ ਹੈ ਹੁਣ ਚੈਪਟਰ ਦੀ, ਠੀਕ ਹੈ ਬੱਚੇ? ਥੈਂਕ ਯੂ ਸੋ ਮੱਚ ਬੇਟੇ, ਗੋਡ ਬਲੈਸ।